सब का पाकिस्तान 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 हम सब का पाकिस्तान हम जिंदा कौम है कायम का कौम है हम जिंदा कौम है कायम का कौम है हम सबकी है पहचान हम सब का पाकिस्तान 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 हम सब का पाकिस्तान हम यक हम सबकी है पहचान हम सबका पाकिस्तान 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 हम सबका पाकिस्तान तंजीम है मिल्लत का मंशूर हर जाता मंजिल पर मिल्लत के दिल का नूर अखलास यकीन तंजीम है मिल्लत का मंशूर आउज़ बिल्लाहि मिनश शैतानिर रजीम बिस्मिल्लाहिर रहमानिर रहीम साडे वाली आई जलम चैनल दे नाज़रीन अस्सलाम वालेकुम मैं बिलाल अज़ान अज कंतरीला ग्रां विच तुहाडे नाल मौजूद हां ते इह ग्रां जीटी रोड दे नज़दीक है बहुत ही खूबसूरत ग्राम है तो अगे भी मैं इतने दी वीडियो तुहानू दिखा चुकिया वहाँ इस टाइम मैं मौजूद हाँ चौधरी जफर इकबाल साहब नाल ते इन्हां दा कलमी नाम है इकबाल नाज़र ये शायर ने स्कूल टीचर ने और मजदूर भी और इन्होंने इस मजदूरी दे मौजूदगी दे नाल ही इतनी मेहनत की है कि इन्हें खुद किताबा भी लिखिया और अच्छी शायरी भी करते हैं तो बाकी मैं अगर तुहानू इन्हां दा तारफ कराँगा तो इन्हां कोलों पुछने आ अस्सलाम वालेकुम जी हो लिया है जन्म चैनल के बिलाल साहब बड़ा बहुत शुक्रिया तुम इतने तशरीफ ले आए हो मेरे को मेरी तो तरफ आई है जी सर तुम बचपन तो मजदूर हाँ नहीं मैं हरे भाई बर्स नहीं है एक कोई मैं पाँच छः साल का वहाँ करते कोई बुखार एक कोई खास किस्म का बुखार सी तो उसको बाहर से मसला आया थोड़ा बहुत ठीक है तो तुम टीचिंग के शोबे में कितना अर्सा गुजारे मैं एक तकरीबन 35 साल का टीचिंग की थी जी केड़े स्कूल तो मैं फेडरल गवर्नमेंट स्कूल है जी जन्म कंट की बॉयज हाई स्कूल जन्म कंट जी सर जी तो तुसानू शायरी का शौक किस तरह होया अच्छा ये मेरी शायरी का शौक है जी जरा मैं मुख्तलिफ इंटरव्यू के भी अपनी किताबों भी लिखे कि मैं अठवीं क्लास एक टीचर पढ़ा आते सन अली अहमद साहब अल्लाह करी के रहमत करा उन्होंने बड़े मखलस टीचर सन बड़े अच्छे उस्ताद सन तो एक बार इस कि अच्छा वो साइकिल के आमने सुनो एक अपना स्टाइल सी और मुहब्बत करने वाले भी सन थोड़े जे सख्तगीर भी है सन तो एक दिन उन्होंने मैं कहा कि जनाब तू लिखना कलम तो मजमून लिखना अच्छा ठीक है जी मैं वो कर लिया अच्छा वो मेरे जेन च निकल गया हूँ दूसरे दिन कोई घंटा पहला मैं याद आया कोई अद्धा घंटा पहला मैं याद आया कि हो सर ने तो मैं यह कहा पर वो मैं जनाब कलम फड़ी कागज सामने रखा तो बस जो जहन च आया वो मैं लिख दिता जनाब तशरीफ ले आए यादाश्त उन्हों की माशाला बड़ी अच्छी सी तो वो जनाब उन्होंने कोई थोड़ा पानी शानी पीण तो बाद लस्सी सी पीण तो बाद उन्होंने जनाब पूछा हाँ जी मैं कल तो मजमून कहा तो लिखा ही नहीं लिखा हूँ मैं वो डरता कागज सामना न करा मैं कह ये तो मैं बिल्कुल रफ लिखा और ये तो मसला बन जाएगा सजा मिलेगी लेकिन फिर मैं क्या जी हाँ जी ये लिखे उन्होंने एक बार पढ़ा कागज दूसरी बार पढ़ाया तीसरी बार पढ़ाया तो फिर मैं कहते ने खुद लिखी मैं कह जी हाँ मैं खुद लिखे उन्होंने पाँच रुपये का नोट कट के उस जमाने मैं दिता जी है तो इनाम है मैं कहते जनाब एक इनाम है मैं तो मजबूत बिल्कुल रफ लिखा
उन्हें आखिया नहीं जी ये तुसा मंजरूम लिखा और तुसी ते शायर हो वह हर गल बुलबुल आ गई बाद चो उतों मैंने इनकरेज मिली मैं मुताला शुरू करता तो बकायदा जरा मैं तकरीबन 90 के मंजरे आम से आ गया मेरा कलाम जरा छपना शुरू हो गया तो 92 के मेरी पहली किताब आ गई इस चार साल बाद दूसरी किताब आ गई तो हूँ इसलिए मेरे कोई चार किताबा मार्केट हैं ते तीन जनियां वो पाए बनाने हैं जी ठीक हो गया ते ताड़ी तालीम कितनी तुसी मैं जी एम ए कीता उर्दू लिटरेचर उस तो बाद बी एड कीता उस तो बाद सर्टिफिकेट इन लाइब्रेरी साइंसेस कीता ते उस तो बाद रेडियो इंजीनियरिंग रेडियो सर्विसिंग इंजीनियरिंग दा एक डिप्लोमा होंदा वो मैं कीता ते एम ए सोशल साइंसेस दे विच भी मैं कीता लेकिन ओदी जिहड़ी है ओ डिग्री मतलब मेरे को नहीं है यूनिवर्सिटी जी सी उन्हें मतलब कोई ऐसी कंडीशन प्रैक्टिकल ला दी जी मेरे से मुमकिन नहीं सी लेकिन यह कि थ्रेटिकली मैं वो आई हैव कंप्लीटेड माय मास्टर डिग्री इन सोशल साइंसेस। हम वो तराशते हैं मनाजर की संगेरा हम वो नहीं जिन्हें जमाना बनाएगा जनाब मास्टर साहब ने इस अगे वधांदिया होया शायरी के शोबे विच गए किताबा लिखिया तो मजदूर होने के बावजूद भी किसी को कुछ मंगया नहीं तो मैं इन्होंने को पूछा कि इन्होंने कितनी मुश्किलात होंगी है कि जिस तरह का कतरीले का रस्ता वै बहुत ही गंदा रस्ता वै इतने रोड नहीं बनया बड़ी मुश्किलात ना आते जाते हो गए असं इन्होंने को पूछा कि भी इधे वाले ने के कहना चाहते। अच्छा बड़ा दिलचस्प सवाल है जी किसी चैनल ने पहली बार मेरे को पूछा इस चीज़ से खास तौर पर बलाल साहब का तलक शायद इस कम्युनिटी ना और आते वो रास्ते और इस तरह का तरीका है तो असल गल है जी कि एक चीज होंगी है विल पावर तो उन्हें तो अल्लाह का फजल है असल गल अल्लाह का फजल होता माँ बाप की दुआ होंगे लेकिन एक चीज़ होंगी है विल पावर इंसान के अंदर एक जज्बा होता है कि मैं अगे जाना भी वधना है मैं नॉर्मैलिटी की तरफ जाना तो वह रास्ते फिर बनते जाने जनाब बिना शुभा इतने बड़ा एक अजीब सिलसिला सी रास्ते नहीं सन हूँ तो फिर कुछ रोड बन गए जिस जमाने मैं अपने आप प्रमोट किया तालीम के हवाले न फिर रेडियो वर्कशॉप भी मैं रखी गुजरपुर रोड से ये रेलवे रोड गुजरपुर है जी इतने को मैं 8 साल करता रहा वर्कशॉप करता रहा उन्होंने आन जाने का मुश्किल बिल्कुल है सन लेकिन इन्होंने बतदरीज में मतलब उन्हें तो काबू पाया फिर है कि जी मेरी डिसेबिलिटी है ना या मजदूरी है या फिजिकल चैलेंज है वो कोई इतना सीवियर या कोई इतना नहीं है मतलब सीरियसली सी वो ऐसी मेरा आन जान का मसला सी मेरा लॉन्ग डिस्टेंस जाने से मैं वो ट्रैवल नहीं कर सकता तो वो वास्ते जनाब पहले मैं ट्राइसिकल जड़ा वो इस्तेमाल करता रहा वो बनवाई उस तो बाद फिर मतलब जमाना डिवेलप हो गया तो स्कूटर वगैरह जरा मैं मैनुफैक्चर करवा लिया बनवा लिया तो अलहमदुल्ला मैं इसे स्कूटर से जोड़ा वो 30-35 साल सर्विस भी की है उस तो बाद खानदान भी पा लिया अपने आप में मुशायरे से भी जाना तो अदब अफरोज के नाड़ा इदारा अदब अफरोज जन्म के नाड़ा एक अदबी इदारा वो तो मैं नायब सदर हाँ तो हूँ तो कोरोना की वजह इलेक्ट्रिसिटी शॉर्ट ही है लेकिन आए दिन मैं बाहर जाना पैदा है और हूँ भी मैं एक्टिव हाँ 1917 मैं रिटायर हो जी तो बाकायदगी मेरा आउट गोइंग जोड़ा या बाहर जाना जोड़ा ये मसलना है और मैं जरूर लिखना हफ्ते एक दो बार तू सब नालों जी खूबसूरत किताब है जी रीड की है और चाहो कि भी आवाम ही रीड करे जिसे जो सबक हासिल होता हो वो कोई ऐसा तुसी दसो कि किताब जड़ी आवाम पढ़े देखो जी अगर किसी को वक्त है ना तो उन्हें किताब भी शो करना तो मैं समझना जी कि कुरान पाक बड़ी किताब कोई क्या बात क्योंकि कुरान पाक अरबी भी पढ़ो देखो कुरान देखना सवाब है कुरान पढ़ना सवाब है कुरान याद रखना सवाब है कुरान पर अमल करना सवाब है सो सब तो बेहतरीन किताब जी है इस हवाले ना मैं समझना कि वो सीरत तैयबा और कुरान पाक है सीरत तैयबा तो पढ़ो जी तुसी और उस तो अलावा कुरान पाक की तफसीर कम कम मैं गुजारिश कराँगा कि उन्हें माने नाल जिंदगी की कोई जरूर पढ़ लो तो कुछ हासिल हो जाएगा तो तुहानू केड़ा जिहड़ा ऐसा कोई शायर
ਜਿਹੜਾ ਜ਼ਿਆਦਾ ਤੁਸੀਂ ਚਾਹੁੰਦੇ ਹੋ ਕਿ ਵੀ ਮੈਂ ਇਹਦੇ ਵਰਗਾ ਬਣਾ ਆ ਜਾਂ ਉਹਨੂੰ ਪਸੰਦ ਕਰਦੇ ਹੋ ਜਾਂ ਉਹਨਾਂ ਦੇ ਸ਼ੇਅਰ ਜ਼ਿਆਦਾ ਤੁਸੀਂ ਪੜ੍ਹਨਾ ਪਸੰਦ ਕਰਦੇ ਸੋ? ਅੱਛਾ, ਉਹ ਇਸ ਤਰ੍ਹਾਂ ਕਿ ਸ਼ਾਇਰ ਜਿਹੜਾ ਦੇਖੋ ਸ਼ਾਇਰ ਜਿਹੜੇ ਹੁੰਦੇ ਨੇ ਨਾ ਜੀ, ਉਹ ਹੁੰਦੇ ਨੇ ਦੋ ਕਿਸਮ ਦੇ ਸਾਡੇ ਸਮਾਜ ਦੇ ਵਿੱਚ। ਤੁਸੀਂ ਮਤਲਬ ਦਿਹਾਤ ਦੇ ਵਿੱਚ ਟਰੈਵਲ ਕਰੋਗੇ, ਮੈਂ ਦਿਹਾਤੀ ਮਾਸ਼ਰੇ ਦੀ ਗੱਲ ਕਰਨਾ, ਬਿਲਕੁਲ ਦਿਹਾਤੀ ਰਹਿਤੋਂ ਦੀ ਗੱਲ ਕਰਨਾ। ਅੱਛਾ, ਹੁਣ ਤੁਸੀਂ ਮਤਲਬ ਜਦੋਂ ਆਓਗੇ ਨਾ ਸ਼ਾਇਰੀ ਦੀ ਤਰਫ, ਅਤੇ ਸ਼ਾਇਰੀ ਸਾਡੀ ਦੋ ਦੋ ਕਿਸਮਾਂ ਨੂੰ ਕਿਸਮ ਹੈ। ਇੱਕ ਸ਼ਾਇਰੀ ਤੋਂ ਇਹਦੀ ਜਿਹੜੀ ਅਸੀਂ ਮਤਲਬ ਸਮਝਦੇ ਹਾਂ ਕਿ ਸ਼ਾਇਰ ਦੇਣਾ ਤਾਂ ਉਹ ਦੀਵਾਨਾ ਹੁੰਦਾ, ਉਹ ਦੀਵਾਨਗੀ ਦੇ ਆਲਮ ਦੇ ਵਿੱਚ ਉਹ ਜੋ ਕਹਿੰਦੇ ਜੀ ਉਹ ਸ਼ਾਇਰੀ ਹੈ, ਉਹਦਾ ਇੱਕ ਉਹ ਇੱਕ ਮਤਲਬ ਸ਼ਾਇਰ ਹੈ, ਉਹਦਾ ਇੱਕ ਮਾਸ਼ੂਕ ਹੈ, ਉਹਦੇ ਖਾਤਰ ਉਹ ਸ਼ਾਇਰੀ ਕਰ ਰਿਹਾ। ਇਹ ਸ਼ਾਇਰੀ ਦਾ ਇੱਕ ਪੁਰਾਣਾ ਕੰਨਸੈਪਟ ਹੈ, ਇਹ 1932 ਜਿਹੜੀ ਤਾਰੀਖ ਆਈ ਹੈ, ਤਰੀਕਸ਼ਨ ਤਾਰੀਖ ਆਈ ਹੈ, ਅਤੇ ਉਹਨੇ ਜ਼ਿੰਦਗੀ ਦਾ ਅਨੁਭਵ ਤਾਰਫ ਕਰਾਇਆ ਕਿ ਜਿਹੜਾ ਹੈ ਅਦਬ ਹੈ, ਅਦਬ ਜਿਹੜਾ ਇਹ ਜ਼ਿੰਦਗੀ ਦਾ ਹਿੱਸਾ ਔਰ ਇੱਕ ਟੂਲ ਹੈ, ਉਹ ਇਸ ਟੂਲ ਨੂੰ ਇਸਤੇਮਾਲ ਕੀਤਾ ਜਾ ਸਕਦਾ। ਹੁਣ ਜਿਹੜੀ ਸ਼ਾਇਰੀ ਹੈ ਸਾਡੇ ਕੋਲ ਹੈ, ਉਹ ਹੈ ਜ਼ੁਲਮ ਦੇ ਖਿਲਾਫ, ਇਸ ਸਾਲ ਦੇ ਖਿਲਾਫ, ਮਜ਼ਲੂਮ ਦੇ ਹੱਕ ਦੇ ਵਿੱਚ ਔਰ ਇਸ ਤਰ੍ਹਾਂ ਦੀਆਂ। ਅਤੇ ਜਦ ਤੱਕ ਉਸ ਸ਼ਾਇਰ ਦਾ ਤਲਕ ਹੈ ਜੀ, ਜਿਸਨੂੰ ਮੈਂ ਬਹੁਤ ਲਾਈਕ ਕੀਤਾ ਔਰ ਬੜਾ ਉਹਨਾਂ ਕੋਲੋਂ ਸਿੱਖਿਆ, ਉਹ ਹਨ ਜੀ ਇਕਬਾਲ ਕੌਸਰ ਸਾਹਿਬ। ਇਕਬਾਲ ਕੌਸਰ ਸਾਹਿਬ ਕਾਲਾ ਬੋਝਾਂ ਦੇ ਰਹਿਮਤ ਕਰੇ ਜੀ, ਮੇਰਾ ਇਦਾਰਾ ਅਦਬ ਫਿਰੋਜ਼ ਦੀ ਬਿਨਾ ਆਸ਼ਾ ਰੱਖੀ ਸੀ। ਮੈਂ ਇਕਬਾਲ ਕੌਸਰ ਸਾਹਿਬ ਸਨ, ਸਾਡੇ ਮੇਰੇ ਸਿਕੰਦਰ ਸਾਹਿਬ ਸਨ, ਡਿਸਟ੍ਰਿਕਟ ਅਕਾਊਂਟ ਆਫੀਸਰ ਜੇਹਲਮ, ਔਰ ਸਾਡੇ ਸਲੀਮ ਫਗਾਰ ਸਾਹਿਬ ਸਨ, ਜਿਹੜੇ ਕਿ ਅੱਜ ਕੱਲ੍ਹ ਲੰਡਨ ਵਿੱਚ ਰੁਜ਼ਗਾਰ ਦੇ ਸਿਲਸਿਲੇ 'ਚ ਪਿਛਲੇ 20 ਸਾਲ ਤੋਂ ਉੱਥੇ ਨੇ। ਇਹ ਅਸਾਂ ਕੀਤਾ ਸੀ ਔਰ 25 ਸਾਲ ਅਸੀਂ ਉਹਨੂੰ ਕੰਟੀਨਿਊ ਰੱਖਿਆ, ਔਰ ਹੁਣ ਵੀ ਹੈ, ਹੁਣ ਥੋੜ੍ਹਾ ਜਿਹਾ ਆਇਆ, ਬਸ ਵਿਵਾਦ ਦੇ ਵਜ੍ਹਾ ਨਾਲ ਦੇ ਇਜਲਾਸ ਨਹੀਂ ਹੋ ਰਹੇ। ਅਤੇ ਉਸ ਤੋਂ ਬਾਅਦ ਤਰਵੀਰ ਸਪਰਾ ਬੜਾ ਅੱਛਾ ਸ਼ਹਿਰ, ਜਨਾਬ ਨਸੀਰ ਕਵੀ ਬੜਾ ਅੱਛਾ ਸ਼ਹਿਰ, ਉਸ ਤੋਂ ਬਾਅਦ ਜਨਾਬ ਜੋਗੀ ਜੇਲਮੀ ਜੇਲਮ ਦੀ ਪਹਿਚਾਣ। ਅਤੇ ਹਰ ਖੂਬਸੂਰਤ ਬੰਦਾ ਜਿਹੜਾ ਲਿਖਦਾ, ਸੋਚਦਾ, ਅੱਛੀ ਗੱਲ ਕਰਦਾ, ਉਹਨੂੰ ਅਸੀਂ ਜ਼ਰੂਰ ਲਾਈਕ ਕਰਦੇ ਹਾਂ। ਕਿਸੇ ਇੱਕ ਦਾ ਜਿਹੜਾ ਜਿਹੜੀ ਨਾਂ ਲੈਣ ਨਾਲ ਉਹ ਫੈਸਲ ਮੁਕੰਮਲ ਨਹੀਂ ਹੁੰਦੀ। ਅਤੇ ਤੁਹਾਡੇ ਵਾਲਦ ਸਾਹਿਬ ਨੇ ਤੁਹਾਨੂੰ ਕੋਈ ਬਚਪਨ 'ਚ ਐਸੀ ਗੱਲ ਆਖੀ ਹੋਵੇ ਜਿਹੜੀ ਅੱਜ ਤੁਹਾਨੂੰ ਯਾਦ ਰਹੀ ਹੋ? ਜੀ, ਅਲਹਮਦੁਲਿਲਾ ਜੀ, ਮੇਰੇ ਵਾਲਦ ਸਾਹਿਬ ਨੇ ਤਬੀਅਤ ਦੇ ਹਵਾਲੇ ਨਾਲ ਔਰ ਮੇਰੀ ਮੈਨੂੰ ਅੱਗੇ ਵਧਣ ਦੇ ਵਿੱਚ ਜਿਹੜੀ ਮਾਮਨਤ ਹੈ, ਉਹਦੇ 'ਚ ਕੋਈ ਕਸਰ ਬਾਕੀ ਨਹੀਂ ਛੋੜੀ, ਬਹੁਤ ਮਿਹਨਤ ਕੀਤੀ ਹੈ, ਮੇਰੇ 'ਤੇ ਬੜੀ ਤਵੱਜੋ ਦਿੱਤੀ ਹੈ, ਰਹਿਮਤ ਕਰੇ। ਮੇਰੇ ਵਾਲਦ ਸਾਹਿਬ ਮਿਲਟਰੀ ਨਾਲ ਰਿਲੇਟਡ ਸਨ ਜੀ, ਰਿਟਾਇਰਡ ਕਪਤਾਨ ਦੇ ਅਹੁਦੇ ਤੋਂ, ਮਤਲਬ ਕਪਤਾਨ ਦੇ ਅਹੁਦੇ ਤੋਂ ਰਿਟਾਇਰ ਹੋਏ। ਉਹਨਾਂ ਨੇ ਇਹ ਗੱਲ ਕੀਤੀ ਸੀ ਜੀ, ਉਹਨਾਂ ਨੇ ਮੈਨੂੰ ਕਿਹਾ ਸੀ ਜੀ ਕਿ ਤੁਸੀਂ ਕੋਈ ਵੀ ਕੰਮ ਹੈ ਉਹਦੇ ਵਿੱਚ ਦਿਆਨਤਦਾਰੀ ਵਰਤਣੀ, ਠੀਕ ਹੈ ਨਾ ਜੀ। ਉਸ ਦਿਆਨਤਦਾਰੀ ਨੂੰ ਮੈਂ ਆਪਣੇ ਸਰਵਿਸ ਦੇ ਵਿੱਚ ਵੀ ਮੱਦੇਨਜ਼ਰ ਰੱਖਿਆ, ਉਸ ਦਿਆਨਤਦਾਰੀ ਨੂੰ ਮੈਂ ਆਪਣੇ ਸਮਾਜਿਆਤ ਦੇ ਵਿੱਚ ਵੀ ਮੱਦੇਨਜ਼ਰ ਰੱਖਿਆ, ਔਰ ਹੁਣ ਮੈਂ ਇਹੀ ਚੀਜ਼ ਕਨਵੇ ਕਰਾਂਗਾ, ਆਪਣੀ ਔਲਾਦ ਨੂੰ ਵੀ ਇਹੀ ਕਨਵੇ ਕਰਨਾ, ਔਰ ਹਰ ਇੱਕ ਬੰਦੇ ਨੂੰ ਜਿਹੜਾ ਮੇਰਾ ਸ਼ਾਗਿਰਦ ਹਨ, ਮੇਰੇ ਬੇਸ਼ੁਮਾਰ ਸ਼ਾਗਿਰਦ ਹਨ, ਅਲਹਮਦੁਲਿਲਾ ਕੋਈ 10,000 ਬੰਦਾ ਬਣ ਜਾਂਦਾ ਹੈ, ਅਗਰ ਤੁਸੀਂ ਉਹਨਾਂ ਨੂੰ ਕੌਂਟ ਕਰੋ, 35 ਦਾ ਇੱਕ ਸਫ਼ਰ ਹੈ। ਅਤੇ ਮੇਰਾ ਇਹੀ ਹੈ ਕਿ ਜੀ ਦਿਆਨਤਦਾਰੀ ਨਾਲ ਜਿਹੜਾ ਉਹ ਤੁਸੀਂ ਆਪਣੇ ਦਿਆਨਤਦਾਰੀ ਵਰਤੋ ਜੀ, ਆਪਣੇ ਫਰਾਜ਼ ਨੂੰ ਖੁਸ਼ ਸਲੂਕੀ ਨਾਲ ਅਦਾ ਕਰੋ, ਇਹ ਉਹਨਾਂ ਦਾ ਸਬਕ ਸੀ। ਅੱਛਾ, ਤੁਸਾਂ ਨੂੰ ਕਦੇ ਜ਼ਿੰਦਗੀ ਵਿੱਚ ਸਭ ਨਾਲੋਂ ਜ਼ਿਆਦਾ ਮੁਸ਼ਕਲਾਂ ਆਈ ਹੋਵੇ ਤਾਂ ਤੁਸੀਂ ਸੋਚਿਆ ਹੋਵੇ ਕਿ ਮੈਂ ਹਿੰਮਤ ਹਾਰ ਚੁੱਕਿਆ ਹਾਂ ਇਸ ਟਾਈਮ? ਨਹੀਂ ਜੀ, ਮੈਂ ਡਿਸਕਰੇਜ ਕਦੇ ਵੀ ਨਹੀਂ ਹੋਇਆ, ਮਤਲਬ ਮਾਯੂਸੀ ਜ਼ਾਹਿਰ ਹੈ, ਤੁਸੀਂ ਮਤਲਬ ਗੁਨਾਹ ਹੈ, ਉਹ ਮਾਯੂਸੀ ਤਾਂ ਨਹੀਂ ਹੁੰਦੀ। ਜਿੱਥੇ ਮੁਸ਼ਕਲਾਂ ਦੇ ਹਵਾਲੇ ਨਾਲ ਹੈ ਜੀ, ਕਿ ਮੈਂ ਜਦੋਂ ਪਹਿਲੀ ਵਾਰੀ ਇਹ ਫੈਸਲਾ ਕੀਤਾ ਕਿ ਮੈਂ ਫੀਲਡ ਹੀ ਜਾਣਾ, ਔਰ ਮੇਰਾ ਸਭ ਤੋਂ ਵੱਡਾ ਮਸਲਾ ਜਿਹੜਾ ਉਹ ਟਰਾਂਸਪੋਰਟ ਦਾ, ਇੰਨੀ ਮੋਬਿਲਟੀ ਦਾ ਮੂਵਮੈਂਟ ਆ, ਉਹ ਆਈ ਮੂਵ ਏਅਰ ਟੂ ਦੇਅਰ, ਕਿਸ ਤਰ੍ਹਾਂ ਮੈਂ ਮੂਵ ਕਰਾਂ। ਅਤੇ ਉਹਦੇ ਵਾਸਤੇ ਮੈਨੂੰ ਤਲਾਸ਼ ਸੀ ਇੱਕ ਟ੍ਰਾਈਸਾਈਕਲ ਦੀ, ਉਹ ਟ੍ਰਾਈਸਾਈਕਲ ਨੂੰ ਹਾਸਿਲ ਕਰਨ ਵਾਸਤੇ ਜਨਾਬ ਮੈਨੂੰ ਬੜੀ ਤਕੋ ਤੋ ਕਰਨੀ ਪਈ, ਅਤੇ ਮੈਂ ਬਲਕਿ ਪ੍ਰੈਜ਼ੀਡੈਂਟ ਆਫ ਪਾਕਿਸਤਾਨ ਨੂੰ ਵੀ ਲਿਖਿਆ, ਔਰ ਇਸੇ ਤਰ੍ਹਾਂ ਮਤਲਬ ਫਿਰ ਲਾਹੌਰੋਂ ਜਾ ਕੇ ਅਤੇ ਉਹ ਸਾਰਾ ਮਸਲਾ, ਇਸੇ ਤਰ੍ਹਾਂ ਜਦੋਂ ਉਹ ਇੰਜਨ ਵਾਲੀ ਗਾੜੀ ਆ ਗਈ ਅਤੇ ਉਹ ਸਕੂਟਰ ਵਗੈਰਾ ਨੂੰ ਮੈਂ ਮੋਡੀਫਾਈ ਕਰ ਲਿਆ, ਇਹ ਮੇਰਾ ਆਪਣਾ ਡਿਜ਼ਾਇਨ ਹੈ ਜਿਹੜਾ ਅੱਜ ਕੱਲ੍ਹ ਮੈਂ ਇਸਤੇਮਾਲ ਕਰ ਰਿਹਾ, ਉਹਨੂੰ ਮੈਂ ਪਿੰਡੀ ਜਾ ਕੇ ਮੋਡੀਫਾਈ ਕਰਾਇਆ ਔਰ ਅੱਛਾ ਬਣਾ ਲਿਆ। ਇਹ ਜ਼ਰੂਰੀ ਮੁਸ਼ਕਲਾਂ ਹਨ, ਲੇਕਿਨ ਇਹ ਹੈ ਕਿ ਇਹਨਾਂ ਤੋਂ ਮੈਂ ਕਾਬੂ ਪਾਇਆ ਜੀ। ਅਸੀਂ ਤੁਹਾਨੂੰ ਅੱਗੇ ਦਿਖਾਵਾਂਗੇ ਵੀ ਜਿਸ 'ਤੇ ਸਫ਼ਰ ਕਰਦੇ ਨੇ, ਅਤੇ ਇਹਨਾਂ ਦੀਆਂ ਗੱਲਾਂ ਬੜੀਆਂ ਮਜ਼ੇ ਦੀਆਂ ਨੇ। ਅਤੇ ਅਸੀਂ ਇਹਨਾਂ ਕੋਲ ਪੁੱਛਾਂਗੇ ਵੀ ਨੌਜਵਾਨ ਜਿਹੜੀ ਆਵਾਮ ਹੈ ਸਾਡੀ ਅੱਜ ਕੱਲ੍ਹ ਦੀ, ਦੋਸਤ ਯਾਰ ਨੇ, ਉਹਨਾਂ ਵਾਸਤੇ ਖਸੂਸੀ ਪੈਗਾਮ ਲੈ ਸਕਾਂ, ਕਿਉਂਕਿ ਬਜ਼ੁਰਗ ਨੇ, ਬਜ਼ੁਰਗਾਂ ਨੇ ਆਪਣੀ ਜ਼ਿੰਦਗੀ ਗੁਜ਼ਾਰ ਚੁੱਕੇ ਨੇ,
ਤੇ ਇਹ ਕੋਈ ਸਾਨੂੰ ਤਾਲੀਮ ਇਹਨਾਂ ਕੋਲ ਮਾਸ਼ਾਅੱਲਾ ਅੱਛੀ ਹੈ, ਸ਼ਾਇਰ ਵੀ ਨੇ ਔਰ ਇਹਨਾਂ ਨੇ ਮੁਸ਼ਕਿਲ ਨਾਲ ਇਹ ਵਕਤ ਗੁਜ਼ਾਰਿਆ ਵੈ ਜਾਂ ਅੱਛਾਈ ਨਾਲ ਜਿਸ ਤਰ੍ਹਾਂ ਵੀ ਹੈ, ਲੇਕਿਨ ਇਹਨਾਂ ਕੋਲ ਅਸੀਂ ਐਸੀ ਗੱਲ ਪੁੱਛਾਂਗੇ ਕਿ ਇਹ ਸਾਨੂੰ ਦੱਸਣ ਕਿ ਵੀ ਅਸੀਂ ਆਪਣੀ ਜ਼ਿੰਦਗੀ ਵਿੱਚ ਕਿਸ ਤਰ੍ਹਾਂ ਆਸਾਨੀ ਲੈ ਕੇ ਆ ਸਕਦੇ ਹਾਂ ਔਰ ਕਿਤਨੀ ਸਾਨੂੰ ਮਿਹਨਤ ਕਰਨੀ ਚਾਹੀਦੀ ਹੈ। ਬੜਾ ਅੱਛਾ ਸਵਾਲ ਹੈ ਜੀ। ਮੈਂ ਹਰ ਨੌਜਵਾਨ ਨੂੰ ਜਿਹੜਾ ਇਸ ਹਵਾਲੇ ਨਾਲ ਮੇਰੇ ਤੋਂ ਸਵਾਲ ਕਰਦਾ ਜਾਂ ਮੇਰੀ ਸ਼ਾਗਿਰਦ ਦੇ ਚਾਹੁੰਦਾ ਮੁਸ਼ਾਵਰਤ ਕਰਨ ਦੀ ਕੋਸ਼ਿਸ਼ ਕਰਦਾ, ਮੈਂ ਉਸਨੂੰ ਜ਼ਰੂਰ ਗਾਈਡਲਾਈਨ ਲੈਂਦਾ, ਕਿਉਂਕਿ ਇਹ ਜਿਹੜਾ ਜਿਹੜੀ ਪੁਰਾਣੀ ਨਸਲ ਹੈ ਉਹਦਾ ਫਰਜ਼ ਹੈ ਕਿ ਉਹ ਨਵੀਂ ਨਸਲ ਤੱਕ ਐਸੀਆਂ ਗੱਲਾਂ ਪੁੱਛਿਆ ਹੈ ਕਿ ਉਹ ਬੰਦਾ ਕਾਮਯਾਬ ਜ਼ਿੰਦਗੀ ਗੁਜ਼ਾਰਨ ਦੇ ਕਾਬਿਲ ਹੋ ਸਕਿਆ। ਤਾਂ ਪਹਿਲੀ ਗੱਲ ਤਾਂ ਮੈਂ ਕੀਤੀ ਹੈ ਜੀ ਬੇਅਨਦਾਰੀ ਦੀ, ਦੂਸਰੀ ਗੱਲ ਮੈਂ ਕੀਤੀ ਹੈ ਜੀ ਕਿ ਕੋਈ ਵੀ ਕੰਮ ਸ਼ੁਰੂ ਕਰਨ ਵਾਸਤੇ ਉਹਨੂੰ ਪਹਿਲੀ ਪੌੜੀ ਨੂੰ ਮਦਦ ਰੱਖੋ, ਤੁਸੀਂ ਉੱਪਰ ਵਾਲੀ ਪੌੜੀ 'ਤੇ ਨਜ਼ਰ ਨਾ ਰੱਖੋ। ਜਾਣਾ ਤੁਸੀਂ ਉੱਥੇ ਹੀ ਹੈ, ਠੀਕ ਹੈ, ਤਾਈਨ ਕਰ ਲਏ ਪਰੇਸ਼ਾਨ ਹੈ, ਉੱਪਰ ਜਾਣਾ ਹੈ, ਉੱਪਰ ਮਕਾਮ ਮੰਦਰ ਤੱਕ ਜਾਣਾ ਹੈ, ਲੇਕਿਨ ਉਹ ਜਿਹੜੀ ਸੀੜੀ ਪਹਿਲੀ ਸੀੜੀ ਹੈ ਉਸਦੇ ਅੰਦਰ ਪੁਖਤਗੀ ਨਾਲ ਕਦਮ ਰੱਖਣਾ ਔਰ ਮੁਸ਼ਤਹਿਕਮ ਆਪਣੇ ਆਪ ਨੂੰ ਮਜ਼ਬੂਤ ਬਣਾ ਕੇ ਅਤੇ ਤੁਸੀਂ ਆਪਣੇ ਆਪ ਨੂੰ ਉੱਪਰ ਲੈ ਕੇ ਜਾਣਾ। ਇੱਕ ਗੱਲ ਹੋ ਗਈ ਜੀ। ਦੂਸਰੀ ਮੈਂ ਗੱਲ ਕੀਤੀ ਕਿ ਦਿਆਨਤਦਾਰੀ, ਤੁਹਾਡੇ ਤੁਸੀਂ ਫਰਜ਼ ਕਰ ਲਓ ਕਿ ਵੈਲਡਰ ਹੋ, ਕਿਸੇ ਦੁਕਾਨ ਵਿੱਚ ਵੈਲਡ ਦਾ ਕੰਮ ਕਰਦੇ ਹੋ, ਜਾਂ ਕਿਸੇ ਕੱਪੜਾ ਵਾਲੀ ਦੁਕਾਨ 'ਤੇ ਤੁਸੀਂ ਸੇਲਮੈਨ ਹੋ, ਜਾਂ ਕਿਸੇ ਸਮੋਸੇ ਪਕੌੜੇ ਵੇਚਣ ਵਾਲੇ ਦੇ ਕੋਲ ਤੁਸੀਂ ਮਾਵਨ ਹੋ, ਤੁਸੀਂ ਜਿੱਥੇ ਵੀ ਆਓ ਨਾ ਇਮਾਨਦਾਰੀ ਨਾਲ ਛੱਡੋ, ਦਿਆਨਤਦਾਰੀ ਡਿਊਟੀ ਆਪਣੀ ਪੂਰੀ ਕਰੋ, ਪੂਰੀ ਦਿਆਨਤ ਨਾਲ ਕਰੋ ਅਤੇ ਅੱਲਾਹ 'ਤੇ ਭਰੋਸਾ ਕਰੋ ਔਰ ਇਨਸ਼ਾਅੱਲਾ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਮੁਸ਼ਕਲਾਂ ਹੋਣਗੀਆਂ ਇਹ ਖਤਮ ਹੋ ਜਾਂਦੀਆਂ। ਦੂਸਰਾ ਇਹ ਹੈ ਕਿ ਸਾਡੇ ਨੌਜਵਾਨ ਥੋੜ੍ਹੇ ਇਮੋਸ਼ਨਲ ਹੁੰਦੇ ਹਨ, ਉਹ ਥੋੜ੍ਹੀ ਜਿਹੀ ਕੋਸ਼ਿਸ਼ ਕਰਦੇ ਕੁਛ ਬਾਅਦ ਉਹ ਕਹਿੰਦੇ ਜੀ ਕਿ ਨਹੀਂ ਹੁਣ ਤਾਂ ਬਸ ਜੀ ਹੁਣ ਤਾਂ ਨਾਕਾਮ ਹੋ ਗਿਆ। ਪਰ ਗੱਲ ਇਹ ਹੈ ਕਿ ਰੁੱਖ ਨੂੰ ਇੱਕ ਪਨੀਰੇ ਨੂੰ ਰੁੱਖ ਬਣਨ ਵਿੱਚ ਟਾਈਮ ਲੱਗਦਾ, ਇਸੇ ਤਰ੍ਹਾਂ ਇਨਸਾਨ ਨੂੰ ਇੱਕ ਅਜੀਬ ਇਨਸਾਨ ਬਣਨ ਵਾਸਤੇ ਜਾਂ ਇੱਕ ਕਾਮਯਾਬ ਇਨਸਾਨ ਬਣਨ ਵਾਸਤੇ ਜਾਂ ਵਿਸ਼ਾਲੀ ਇਨਸਾਨ ਬਣਨ ਵਾਸਤੇ ਥੋੜ੍ਹੀ ਜਿਹੀ ਮਿਹਨਤ ਦਰਕਾਰ ਹੁੰਦੀ ਹੈ, ਲਿਹਾਜ਼ਾ ਉਸ ਮਿਹਨਤ ਤੋਂ ਜੀ ਨਾ ਉਤਾਓ। ਇੱਕ ਗੱਲ, ਦੂਸਰੀ ਗੱਲ ਇਹ ਹੈ ਕਿ ਅਗਰ ਤੁਹਾਨੂੰ ਵਕਤੀ ਤੌਰ 'ਤੇ ਕਿਤੇ ਨਾਕਾਮੀ ਹੁੰਦੀ ਹੈ, ਤੁਸੀਂ ਇਹ ਨਾ ਸਮਝੋ ਕਿ ਤੁਹਾਡੀ ਕਿਸਮਤ ਖਰਾਬ ਹੈ ਕਿ ਤੁਸੀਂ ਨਾਕਾਮ ਹੋ ਗਏ ਹੋ, ਤੁਸੀਂ ਉਹਦੇ 'ਤੇ ਗੌਰ ਕਰੋ ਕਿ ਤੁਹਾਡੀ ਕਾਮਯਾਬ ਤੁਹਾਡੀ ਨਾਕਾਮੀ ਦੀ ਵਜ੍ਹਾ ਕੀ ਹੈ। ਅਗਰ ਤੁਸੀਂ ਯਕੀਨ ਕਰੋ ਕਿ ਅਗਰ ਤੁਸੀਂ ਆਪਣੀ ਨਾਕਾਮੀ ਦੀ ਵਜ੍ਹਾ ਤਲਾਸ਼ ਕਰ ਲਈ ਔਰ ਵਜੂਹਾਤ ਤਲਾਸ਼ ਕਰਨੀ ਹੈ ਜਿਹਨਾਂ ਦੀ ਬਿਨਾਹ 'ਤੇ ਤੁਹਾਨੂੰ ਨਾਕਾਮੀ ਹੋਈ ਹੈ, ਤਾਂ ਉਹਨਾਂ ਨੂੰ ਕੰਮ ਕਰਕੇ ਦੂਰ ਕੀਤਾ ਜਾ ਸਕਦਾ। ਮੇਰੀ ਜ਼ਿੰਦਗੀ ਗੁਜ਼ਾਰਨ ਦਾ ਇਹੀ ਤਰੀਕਾ ਹੈ, ਮੈਂ ਆਪਣੀ ਮੁਸ਼ਕਲਾਂ 'ਤੇ ਗੌਰ ਕਰਨਾ, ਉਹਨਾਂ ਨੂੰ ਤਸਲੀਮ ਕਰਨਾ ਔਰ ਫਿਰ ਉਹਨਾਂ 'ਤੇ ਕਾਬੂ ਪਾਉਣ ਦਾ ਮਨਸੂਬਾਬੰਦੀ ਕਰਨਾ ਔਰ ਅਲਹਮਦੁਲਿਲਾ ਉਹ ਕਾਮਯਾਬੀ ਮਿਲਦੀ ਹੈ। ਅੱਛਾ, ਤੁਹਾਡਾ ਮੁਰਸ਼ਦ ਖਾਨਾ ਕਿਹੜੀ ਜਗ੍ਹਾ 'ਤੇ? ਮੁਰਸ਼ਦ ਖਾਨਾ ਜੀ ਕੁਆਰ ਸ਼ਰੀਫ, ਜਿੰਦਾ ਪੀਰ ਤੋਂ ਫੈਜ਼ਾ। ਜਿੰਦਾ ਪੀਰ ਤੋਂ ਫੈਜ਼ਾ ਜੀ, ਮੇਰੇ ਵਾਲਦ ਸਾਹਿਬ ਵੀ ਉੱਥੇ ਦੇ ਮਰੀਜ਼ ਹਨ ਔਰ ਸਾਡੇ ਆਪਣੀ ਕੀਰਤ ਵੀ ਨਾਲ ਹੈ ਉਹਨਾਂ ਦੇ, ਅਤੇ ਉੱਥੇ ਮਤਲਬ ਮੈਂ ਗਿਆ ਵੀ ਹਾਂ, ਹਾਜ਼ਰੀ ਵੀ ਦਿੱਤੀ ਹੈ, ਅਤੇ ਇੱਕ ਸਾਡੇ ਉਹਨਾਂ ਨੂੰ ਖੁਸ਼ ਰੱਖੇ ਸੂਫੀ ਲਤੀਫ ਸਾਹਿਬ ਹਨ ਮੋਢਿਆਂ ਪਿੰਡ ਦੇ, ਅਤੇ ਉਹ ਉਹਨਾਂ ਦੇ ਖਲੀਫਾ ਹਨ ਜਾਂ ਮੋਸਟ ਸੀਨੀਅਰ ਹਨ ਉੱਥੇ ਦੇ, ਉਹਨਾਂ ਦੇ ਉਹ ਆਉਂਦੇ ਰਹਿੰਦੇ ਹਨ, ਉਹ ਦਰਬਾਰ 'ਤੇ ਜਾਂਦੇ ਹਨ ਔਰ ਇਸ ਤਰ੍ਹਾਂ ਉਹਨਾਂ ਨਾਲ ਔਰ ਦਰਬਾਰ ਨਾਲ ਸਾਡਾ ਚੈਨਲ ਜਿਹੜਾ ਇਹ ਰਾਬਤਾ ਜਿਹੜਾ ਹੈ ਬਹਾਲ ਹੈ। ਠੀਕ ਹੋ ਗਿਆ ਜੀ। ਅਤੇ ਅੱਜ ਕੱਲ੍ਹ ਦੀ ਜਿਤਨੀ ਇਹ ਯੰਗ ਅਵਾਮ ਹੈ, ਤੁਸੀਂ ਦੱਸੋ ਕਿ ਵੀ ਕਿਤਨੀ ਜ਼ਰੂਰਤ ਹੈ ਕਿ ਇੱਕ ਮੁਰਸ਼ਦ ਹੋਣਾ ਲਾਜ਼ਮੀ ਹੈ ਦੁਨੀਆ 'ਤੇ? ਦੇਖੋ ਜੀ, ਗੱਲ ਜਿਹੜੀ ਹੈ ਪੀਰੀ ਮੁਰੀਦੀ ਦੀ, ਇਹ ਮੈਂ ਕੋਈ ਮਤਲਬ ਇਲਮੀ ਇਤਬਾਰ ਨਾਲ ਜਿਹੜੀ ਗੱਲ ਹੈ ਉਹ ਕਰਾਂਗਾ, ਕਿਉਂਕਿ ਰੂਹਾਨੀ ਤਾਂ ਮੇਰੀ ਜ਼ਰੂਰਤ ਨਹੀਂ ਹੈ ਕਿ ਮੈਂ ਕਿਸੇ ਹੋਰ ਜਿਹਾ ਗਰਾਮ 'ਤੇ ਦਿਮਾਗ ਖੋਲ ਸਕਾਂ, ਮੈਂ ਇੱਕ ਮਾਮੂਲੀ ਜਿਹਾ ਬੰਦਾ। ਗੱਲ ਇਹ ਕਿ ਮੁਰਸ਼ਦ, ਰਾਤ ਨੂੰ ਮੈਂ ਇੱਕ ਇੰਟਰਵਿਊ ਸੁਣ ਰਿਹਾ ਸਾਂ ਜੀ, ਅਤੇ ਉਹਨੇ ਕਿਹਾ ਜੀ ਕਿ ਇਨਸਾਨ ਦੇ ਦੋ ਹਿੱਸੇ ਹਨ, ਡਾਕਟਰ ਇਸਰਾਰ ਅਹਿਮਦ ਸਾਹਿਬ ਦੇ ਮੈਂ ਇੱਕ ਸੁਣ ਰਿਹਾ ਸਾਂ, ਉਹਨਾਂ ਕਿਹਾ ਜੀ ਇਨਸਾਨ ਦੇ ਦੋ ਹਿੱਸੇ ਹਨ, ਇੱਕ ਹੈ ਉਹਦਾ ਮਾਦੀ ਵਜੂਦ ਹੈ, ਇੱਕ ਉਹਦਾ ਰੂਹਾਨੀ ਵਜੂਦ ਹੈ। ਹੁਣ ਮਾਦੀ ਵਜੂਦ ਵਾਸਤੇ ਤਾਂ ਅਸੀਂ ਮਤਲਬ ਸਾਰਾ ਤਮਾਮ ਹੈ ਸਾਡੇ 'ਚ, ਉਹ ਅਸੀਂ ਖੁਰਾਕ ਵੀ ਖਾ ਲੈਂਦੇ ਹਾਂ, ਅਸੀਂ ਮਤਲਬ ਤਾਲੀਮ ਵੀ ਹਾਸਿਲ ਕਰ ਸਕਦੇ ਹਾਂ, ਉਹ ਸਾਰਾ ਮਾਮਲਾ ਕਰਦੇ ਹਾਂ, ਸਾਡੇ ਰੂਹ ਦੀ ਜ਼ਰੂਰਤ ਹੈ, ਉਹ ਰੂਹ ਦੀ ਜ਼ਰੂਰਤ ਜਿਹੜੀ ਉਹ ਮੁਰਸ਼ਦ ਪੂਰਾ ਕਰਨਾ। ਕੋਈ ਐਸਾ ਸ਼ੇਰ ਜਿਹੜਾ ਤੁਹਾਨੂੰ ਪਸੰਦ ਹੋਵੇ ਔਰ ਜ਼ਿਆਦਾਤਰ ਤੁਸੀਂ ਉਸਨੂੰ ਪੜ੍ਹਦੇ ਹੋ? ਹਾਂਜੀ, ਉਹ ਮੈਂ ਸੁਣਾਓਗੇ ਸਾਨੂੰ? ਜੀ ਜ਼ਰੂਰ, ਮੈਂ ਮੇਰਾ ਇੱਕ ਆਪਣਾ ਸ਼ੇਰ ਜੀ ਕਿ ਹੈਰਤ ਹੈ ਕਿ ਜਿਸ ਸ਼ਖਸ ਨੇ ਉਕਸਾਇਆ ਥਾ ਮੁਝਕੋ, ਹੈਰਤ ਹੈ ਕਿ ਜਿਸ ਸ਼ਖਸ ਨੇ ਉਕਸਾਇਆ ਥਾ ਮੁਝਕੋ, ਵੋ ਸ਼ਖਸ ਮੇਰੇ ਸਾਥ ਬਗਾਵਤ ਮੈਂ ਨਹੀਂ ਹੈ। ਕੀ ਬਾਤ ਜੀ, ਤੁਸਾਂ ਨੇ ਇਹਨਾਂ ਨੂੰ ਸੁਣਿਆ ਹੋਇਆ, ਉਮੀਦ ਕਰਦਾ
कि तुहानू साडी वीडियो पसंद आएगी। तो इस तरह के बजुर्गों नाल मुलाकात कराने का मकसद यह है कि इन्हों देखो तुसी कि अल्लाह पाक ने इन्हों दे नाल जिस तरह इन दुनिया से आए हैं तो अल्लाह ने उन्हों की मदद भी की है। अपने रब से भरोसा रख के मेहनत करो, अगे चलो, तो अल्लाह की जात अता करती है। तो उम्मीद कर सा कि तुहानू साडी वीडियो पसंद आएगी। अगर वीडियो पसंद ना आए तो कमेंट्स में जरूर लिखियो कि यह मसला है। तो वीडियो नू लाइक करो, शेयर करो, तो इजाजत लै सा। आखिरी शेर है सानू सुनाणगे, उहदे नाल ही असीं तुहानू अल्लाह हाफिज़ कहने। लो जी, गल हो रही है पंजाबी दी, ते मैं दो शेर अपने पंजाबी सुना के जाना चाहवांगा कि एक शेर है जी के जिस टहनी ते आरना पांदे, जिस टहनी ते आरना पांदे पंछी उथे उम्र बयांदे, जिस टहनी ते आरना पांदे पंछी उथे उम्र बयांदे, बूर पयां ते आ जांदे ने अजर फसली दारा। क्या हो बस शुक्रिया जी। मैं एक बार फिर और जलंद चैनल तो बिलाल साहब अपने घर इन्हों का मामूल ना मशहूर हाँ कि इन्होंने अपने नहायत कीमती वक्त चो मेरे गरीब खाने के तशरीफ लाए और मेरे शर्फ मुलाकात बख्शा। तो थोड़िया गल्ला जड़िया शेयर हो गई बड़ी गल है। तो बस गल है जी कि बंदे घबराना भी चाहिए, कुदरत रास्ते देती है। ये मेरा दावा है कि कुदरत रास्ते देती है, बंदे बस तलाश करना चाहिए। अल्लाह हाफिज़।